स्वागत है दोस्तों तुहाडा अपना सांझा पंजाब टीवी ते मैं हाँ भुपिंदर सिंह सज्जन। दोस्तों पिछे स्क्रीन ते तुसी जिहड़ी वीडियो देख रहे हो ना तुहाडे दिल नूं बड़ा ही ज़्यादा सुकून देऊंगी। ये वीडियो बहुत सारे सज्जणां ने हो सकदा कल दी देख ली होवे पर बहुत सारे सज्जणां ने हो सकदा ना देखी होवे। मैं तुहाडे नाल दो चार गल्लां भी सांझियां करनियां चाहुंदा इस वीडियो दे संबंध विच और ये वीडियो क्यों बनी इहदे पिछे वजह की सी आखिर क्यों ये जिहड़े दो भरा ने अज सियाणे हो चुके ने बजुर्ग हो चुके ने 74 वरिया बाद मिले ने वजह की बनी है। तुसी देखो ये मैं जिहड़ा लफ्ज़ बोलिया कि तुहानू बहुत ज़्यादा सुकून देऊंगी ये वीडियो सुकून क्यों देऊंगी भला सुकून इस करके देऊंगी सुकून कदों हुंदा भला जदों इहदा मतलब पहला असी पीड़ा विच हुंदे आ पहला असी दर्द विच हुंदे आ और फिर जदों सानू कोई दर्द की दवाई मिलती है ता ही सुकून मिलता ना। सो ये एक दवाई है जी पीड़ा पीड़ा कादी है ते किन्हां लोगों के दिलों में है वह मैं तुहाडे नाल चार गल्लां सांझियां करनियां ने उहदा हल की हैगा क्यों है ये पीड़ा किन्हां लोगों की बदौलत ये दर्द इन्ना ज़्यादा पैदा होया और इन्ना ज़्यादा दिलों के लोग अपने समाई बैठे ने। 1947 15 अगस्त 1947 कहिंदे मुल्क आज़ाद हो गया वंडिया की गया भला पंजाब वंडिया गया इधर वाला तो उधर वाला पंजाब वंडिया गया पंजाब के टुकड़े हो गए पंजाबियों के टुकड़े हो गए पंजाब के लोग वंडे गए नफरत पैदा हो गई सारा कुछ वापर गया। अमृतसर लाहौर कट्ठा ही हुंदा सीगा जी अमृतसर ते लाहौर इधर ते उधर हो गया उस सारे कासे की भेट चढ़ गया सगा सारा कुछ आ जिहड़े दो भरा ने यह भी उस सारे कासे की भेट चढ़ गए सके। मैं अक्सर यह गल कहना हुंदा कि जो आ लोग अज आज़ादी के जश्न मनाते हैं आज़ादी है जी कादे जश्न मनाए जा रहे हैं जी अज तो इन्ने वरे पहला असी आज़ाद हो गए सके साडा मुल्क आज़ाद हो गया सगा भारत ते पाकिस्तान दो मुल्क होंद विच आए सके भारत ते पाकिस्तान विच कई लफ्ज़ यह भी बोलते हैं कि पाकिस्तान ते भारत वंडिया गया। मैं बेनती करा मैं अक्सर यह गल कहना कि पंजाब वंडिया गया पंजाब अते इधरला ते उधरला पंजाब वंडिया गया चढ़दा ते लहिंदा हो गया जी पंजाब चढ़दा ते लहिंदा कदों होया भला जदों वंडिया गया तां हो गया जदों नहीं वंडिया जांदा फिर चढ़दा ते लहिंदा वाली गल कोई नहीं हैगी फिर इक्को ही है फिर सारा कुछ इकट्ठा ही है की कुछ वापरिया सगा जी। मुसलमान भाईचारे दे लोक सिख भाईचारे दे लोक हिंदू भाईचारे दे लोक ते होर भारत दीआं घट गिणती कौमां दे लोक विचे आ जांदे सारे क्योंकि पंजाब दे विच सारे वसदे सीगे ते अज वी पंजाब दी धरती दे उपर सारे वसदे आ पर मुख रूप दे विच क्योंकि पंजाब नूं सिखां दे नाल जोड़ के वेख्या जांदा है पंजाब अते सिख कोई दो अड अड चीज़ां नहीं हैगियां पंजाब अते सिख दो इन्हां दोनां नूं अलग करके वेख्या ही नहीं जा सकता। सो उस वेले मैनूं नहीं लगता भी कोई किसी भी धर्म की औरत इदां दी होऊंगी जिहदी इज्जत महफूज रह सकी होऊंगी उन्हां समें दे विच जदों इह सारा कुछ वापरिया सीगा जिन्हां ने राज भाग दे उपर बह के तख्तों ताजां दे आनंद माणने सीगे उह अज वी माण रहे ने उन्हां ने उदों वी तख्तां ते ताजां दे आनंद माणे उन्हां नूं उदों वी कोई नहीं सेक लगा ते उन्हां नूं अज वी किसे तरहां दा कोई सेक नहीं लग रिहा। सेक ते दर्द पीड़ा किन्हां ने हंडाई भला इन्हां ने हंडाई आम लोकां ने हंडाई आम लोकां ने उह दर्द हंडाया। अज दे जो हालात हैगे ने दर्शको उह इह ने अज इधर वाले ते उधर वाले तड़प रहे ने कौन इधर वाले ते उधर वाले कौन भला इधर इधरले पंजाब वाले ते उधरले हुण इत्थों दीआं हकूमतां ने कुछ माहौल इवें दा क्रिएट कर दिता कि लोगों के दिलों दिमागां दे विच इह पाती कि उह तुहाडा दुश्मण है आह तुहाडा दुश्मण है आह तुहाडा दुश्मण है ते आह तुहाडा दुश्मण इदां दा प्रापेगंडा हो गया सारा कुछ वापर गया सत्ता किवें कायम रखणी है अपने लोगों दीआं वोटां किद्दां बटोरनियां ने देश दे लोगों नूं बेवकूफ किद्दां बनाउणा हैगा इस तरीके दे नाल भी बेवकूफ बनाया जाता है कि भरावां नूं भरावां दे नाल लड़ा दो भरावां नूं भरावां तो दूर कर दो बस इस तरीके की राजनीति की भला दिलों नूं सुकून दे सकती है इस किस्म की राजनीति भरावां नूं भरावां तो दूर करके अज 74 वरिया बाद मिलते हैं ये जिहड़ा बार्डर हैगा बार्डर बार्डर की वजह करके 2 साल पहला मिल चुके से ये 2 साल पहला इन्हों एक दूजे बारे पता लग चुका सगा पर इन्हों बार्डर की बदौलत इन्हों बार्डर की बदौलत इन्ह तारा की बदौलत जड़िया तारा लगिया हुई ने भी तारा सरहदा की बदौलत इन्ह सारे कासे की बदौलत 2 वरे लग गए फिर दोबारा इन्हों मिलने वे पहला पता लग चुका से एक दूजे भी साडा भरा इधर आते दूजे को पता लग गया से मेरा भरा उधर है। मैं बेनती करा जिहड़े पत्रकार भाईचारे दे लोग हैगे ने साडे नाल संबंधित हैगे ने कई बार पत्रकार पत्रकारां दा जिक्र ही नहीं करता हैगा सो पत्रकार दी बदौलत यह सारा कुछ संभव हो पाया पत्रकार एक जरिया बन गया दोनों भरावां नूं आपो विच मिलाउण दे लई। तुसी देखो पिछे स्क्रीन दे पर मैं वीडियो तुहानूं लागे करके भी विखाऊंगा तुसी लागे करके वेखो तुसी दर्द महसूस करियो तुसी हंझू महसूस करियो तुसी उस पीड़ा नूं महसूस करियो तुसी उस खुशी नूं भी महसूस करियो तुहानूं सारा कुछ पता लगूंगा और तड़प रहे ने लोग इधर वाले ते उधर वाले
ਇੱਥੋਂ ਦਾ ਮੀਡੀਆ ਜਿਹੜਾ ਹੈਗਾ ਉਹ ਵੀ ਸਰਕਾਰਾਂ ਪਿੱਛੇ ਲੱਗ ਕੇ ਉਹ ਵੀ ਇਦਾਂ ਦਾ ਹੀ ਪ੍ਰਚਾਰ ਕਰਦਾ ਹੈਗਾ ਉਹ ਦੁਸ਼ਮਣ ਹੈ ਉਹ ਦੁਸ਼ਮਣ ਹੈ ਉਹ ਪਤਾ ਨਹੀਂ ਸਰਕਾਰਾਂ ਹੋਣਗੀਆਂ ਦੁਸ਼ਮਣ ਹਕੂਮਤਾਂ ਹੋ ਸਕਦਾ ਦੁਸ਼ਮਣ ਹੋਣ ਪਰ ਜਿਹੜੇ ਆਮ ਲੋਕ ਨੇ ਉਹ ਦੁਸ਼ਮਣ ਨਹੀਂ ਹੈਗੇ ਆਮ ਲੋਕ ਇੱਕ ਦੂਜੇ ਦੇ ਨਾਲ ਗਲਵੱਕੜੀ ਪਾਉਣ ਦੇ ਲਈ ਕਾਲੇ ਨੇ ਉਹ ਚਾਹੁੰਦੇ ਆ ਕਿ ਸਾਨੂੰ ਸਾਡੇ ਭਰਾ ਮਿਲਣ ਉਹ ਚਾਹੁੰਦੇ ਆ ਕਿ ਅਸੀਂ ਆਪਣੇ ਪਰਿਵਾਰ ਵੇਖੀਏ ਇੱਧਰ ਵਾਲੇ ਉੱਧਰ ਚਲੇ ਗਏ ਸੀਗੇ ਅਤੇ ਉੱਧਰ ਵਾਲੇ ਉੱਜੜ ਕੇ ਇੱਧਰ ਆ ਗਏ ਕਿੰਨੇ ਲੋਕ ਲੁੱਟੇ ਗਏ ਸੀ ਕਿੰਨਾ ਕਤਲੇਆਮ ਹੋਇਆ ਸੀਗਾ ਮੈਂ ਜਿਵੇਂ ਵਿੱਚ ਆਖਿਆ ਨਾ ਕਿ ਜਸ਼ਨ ਮਨਾਏ ਜਾਂਦੇ ਨੇ ਆਜ਼ਾਦੀ ਦੇ ਕਾਹਦੇ ਜਸ਼ਨ ਭਲਾ ਜਸ਼ਨ ਆਜ਼ਾਦੀ ਦੇ ਉਹ ਲੋਕ ਤਾਂ ਮਨਾਉਣ ਜਿਨ੍ਹਾਂ ਵਾਸਤੇ ਆਜ਼ਾਦੀ ਉਦੋਂ ਵੀ ਸੀ ਜਿਨ੍ਹਾਂ ਵਾਸਤੇ ਅੱਜ ਵੀ ਆਜ਼ਾਦੀ ਹੈ ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪਿਆ ਹੈਗਾ ਉਹ ਅੱਜ ਵੀ ਆਜ਼ਾਦ ਨੇ ਉਹਨਾਂ ਨੂੰ ਮੁਬਾਰਕ ਹੈ ਭਾਈ ਉਹ ਮਨਾਉਣ ਜਿਨ੍ਹਾਂ ਲਈ ਆਜ਼ਾਦੀ ਹੈ ਪਰ ਜਿਨ੍ਹਾਂ ਦੇ ਲਈ ਉਹ ਆਜ਼ਾਦੀ ਅੱਜ ਸਾਰਾ ਕੁਛ ਲੈ ਕੇ ਆਈ ਸੀ ਬਰਬਾਦੀ ਲੈ ਕੇ ਆਈ ਸੀ ਜਿਨ੍ਹਾਂ ਲੋਕਾਂ ਦੇ ਵਾਸਤੇ ਉਹ ਭਲਾ ਆਜ਼ਾਦੀ ਦੇ ਜਸ਼ਨ ਕਿੱਦਾਂ ਮਨਾਉਣ ਤੁਸੀਂ ਦੱਸੋ ਜੀ ਉਹ ਪੱਤਰਕਾਰ ਭਾਈਚਾਰਾ ਆਜ਼ਾਦੀ ਦੇ ਜਸ਼ਨਾਂ ਦੀ ਰਿਪੋਰਟਿੰਗ ਕਿੱਦਾਂ ਕਰੇ ਭਲਾ ਦੱਸੋ ਜਿਨ੍ਹਾਂ ਦੇ ਅੰਦਰ ਜਜ਼ਬਾਤ ਹੈਗੇ ਨੇ ਜਿਹੜੇ ਜਜ਼ਬਾਤੀ ਨੇ ਜਿਹੜੇ ਲੋਕਾਂ ਦੇ ਦਰਦ ਅਤੇ ਪੀੜਾਂ ਨੂੰ ਸਮਝਦੇ ਨੇ ਜਿਹਨਾਂ ਨੂੰ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਪੜ੍ਹਨ ਦੀ ਆਦਤ ਹੈਗੀ ਆ ਜਿਹੜੇ ਪੜ੍ਹ ਲੈਂਦੇ ਨੇ ਫਿਰ ਪੜ੍ਹ ਕੇ ਉਹਨਾਂ ਦੇ ਇੱਥੇ ਜ਼ਿਹਨ ਦੇ ਵਿੱਚ ਉਤਰ ਜਾਂਦਾ ਹੈਗਾ ਚਿੱਟਾ ਸੱਚ ਜਿਹੜਾ ਹੈਗਾ ਕੰਧਾਂ ਦੇ ਉੱਪਰ ਲਿਖਿਆ ਹੋਇਆ ਉਹ ਤਾਂ ਆਹੀ ਹੈ ਉਹ ਤਾਂ ਆਹੀ ਹੈ ਹਕੂਮਤਾਂ ਭਾਵੇਂ ਜੋ ਮਰਜ਼ੀ ਕਰਨ ਹੱਦਾਂ ਸਰਹੱਦਾਂ ਅੱਜ ਲੋਕ ਚਾਹੁੰਦੇ ਆ ਸਿੱਖ ਵੀ ਚਾਹੁੰਦੇ ਆ ਸਿੱਖ ਤਾਂ ਅਰਦਾਸ ਕਰਦਾ ਹੈਗਾ ਦੋਨੋਂ ਟਾਈਮ ਅਰਦਾਸ ਕਰਦਾ ਹੈ ਕਿਉਂਕਿ ਸਿੱਖਾਂ ਦੇ ਗੁਰਧਾਮ ਉੱਧਰ ਨੇ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਸਿੱਖ ਚਾਹੁੰਦੇ ਆ ਖਾਲਸਾ ਰਾਜ ਦੀਆਂ ਸਾਰੀਆਂ ਨਿਸ਼ਾਨੀਆਂ ਕਿਲੇ ਉੱਧਰ ਨੇ ਸਾਰਾ ਕੁਛ ਇੱਧਰ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਉਸ ਰਾਜ ਭਾਗ ਦੇ ਨਾਲ ਸੰਬੰਧਿਤ ਸਾਰਾ ਕੁਛ ਤਾਂ ਉੱਧਰਲੇ ਬੰਨੇ ਪਿਆ ਹੈਗਾ ਸਿੱਖ ਚਾਹੁੰਦੇ ਆ ਉੱਥੋਂ ਦੀਆਂ ਹਕੂਮਤਾਂ ਨੇ ਵੀ ਕਾਫੀ ਹੱਦ ਤੱਕ ਉਹ ਸਾਰੇ ਕਾਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਉਹਨੂੰ ਉੱਜੜਨ ਉਹਨੂੰ ਖਤਮ ਨਹੀਂ ਹੋਣ ਦਿੱਤਾ ਹੈਗਾ ਉੱਥੋਂ ਦੇ ਲੋਕ ਵੀ ਚਾਹੁੰਦੇ ਆ ਇੱਥੇ ਬਹੁਤ ਸਾਰੇ ਲੋਕ ਦੱਸਦੇ ਆ ਕਿ ਜਦੋਂ ਇੱਧਰਲੇ ਲੋਕ ਉੱਧਰ ਜਾਂਦੇ ਆ ਅਗਲੇ ਇੱਦਾਂ ਗਲਵੱਕੜੀਆਂ ਪਾ ਕੇ ਮਿਲਦੇ ਆ ਕਹਿੰਦੇ ਤੁਸੀਂ ਉੱਥੇ ਜਾ ਕੇ ਦੁਕਾਨਾਂ ਦੇ ਉੱਤੇ ਕੁਛ ਖਰੀਦੋ ਨਾ ਜੇ ਦੱਸੋ ਕਿ ਮੈਂ ਪੰਜਾਬ ਤੋਂ ਆਇਆ ਇੱਧਰਲੇ ਪੰਜਾਬ ਤੋਂ ਆਇਆ ਉਹ ਕਹਿੰਦੇ ਲੈਂਦੇ ਹੀ ਕੁਛ ਨਹੀਂ ਹੈਗੇ ਇੰਨਾ ਚਾਉ ਹੈਗਾ ਇੰਨੀ ਖੁਸ਼ੀ ਔਰ ਇੰਨਾ ਖੇੜਾ ਇੰਨਾ ਦਰਦ ਇੰਨੀ ਪੀੜਾ ਸਾਰਾ ਕੁਛ ਰਲਵਾਂ ਮਿਲਵਾਂ ਤੁਸੀਂ ਦੇਖੋ ਦੁੱਖ ਦਾ ਅਤੇ ਸੁੱਖ ਦਾ ਆਪਸ ਵਿੱਚ ਭਲਾ ਕਾਹਦਾ ਮੇਲ ਹੈ ਪੀੜਾ ਕਾਹਦੀ ਅਤੇ ਖੁਸ਼ੀ ਕੀ ਭਲਾ ਪਰ ਇੱਥੇ ਪੀੜਾ ਵੀ ਹੈ ਇੱਥੇ ਖੁਸ਼ੀ ਵੀ ਹੈ ਸਾਰੇ ਕਸ ਦਾ ਸੁਮੇਲ ਹੈਗਾ ਇੱਦਾਂ ਦੇ ਹਾਲਾਤ ਕਿਹਨਾਂ ਲੋਕਾਂ ਨੇ ਬਣਾ ਤੇ ਭਲਾ ਨਫ਼ਰਤ ਦੇ ਵਪਾਰੀ ਜਿਹੜੇ ਹੈਗੇ ਨੇ ਉਹਨਾਂ ਨੇ ਬਣਾ ਤੇ ਨਫ਼ਰਤ ਦੇ ਨਫ਼ਰਤ ਦੀਆਂ ਦੀਵਾਰਾਂ ਦੇ ਉੱਪਰ ਜਿਹੜੇ ਲੋਕ ਸੱਤਾ ਹਥਿਆਉਂਦੇ ਨੇ ਜਾਂ ਰਾਜ ਭਾਗ ਕਾਇਮ ਕਰਦੇ ਨੇ ਨਫ਼ਰਤ ਦੀਆਂ ਨੀਹਾਂ ਦੇ ਉੱਪਰ ਉਹਨਾਂ ਦੀ ਬਦੌਲਤ ਆ ਸਾਰਾ ਕੁਛ ਹੋ ਗਿਆ ਉਹਨਾਂ ਦੀ ਬਦੌਲਤ ਹੀ ਸਾਰਾ ਕੁਛ ਹੋ ਗਿਆ ਆਹ ਜਿਹੜੇ ਆਹ ਦੋ ਭਰਾ ਜਿਹੜੇ ਮਿਲਦੇ ਹੈਗੇ ਆ ਬਾਰਡਰ ਦੇ ਉੱਪਰ ਕਰਤਾਰਪੁਰ ਕੋਰੀਡੋਰ ਆਹ ਤੁਸੀਂ ਦੇਖੋ ਮੈਂ ਕਹਿੰਦਾ ਵੀ ਉਹ ਕਿਹੋ ਜਿਹਾ ਮਾਹੌਲ ਹੈਗਾ ਅਖੀਰ ਦੇ ਵਿੱਚ ਪਿੱਛੇ ਪਿੱਛੇ ਤੁਹਾਨੂੰ ਮਾੜੀ ਮਾੜੀ ਹਲਕੀ ਹਲਕੀ ਗੁਰਬਾਣੀ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ ਇਉਂ ਲੱਗਦਾ ਜਿਵੇਂ ਕਿ ਗੁਰੂ ਪਾਤਸ਼ਾਹ ਜੀ ਕਲਾ ਵਰਤਾਉਂਦੇ ਨੇ ਇਵੇਂ ਲੱਗਦਾ ਕਿ ਜਿਵੇਂ ਪਰਮਾਤਮਾ ਦੀ ਕਿਰਪਾ ਹੈ ਜਿਵੇਂ ਇਉਂ ਲੱਗਦਾ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਖੁਦ ਚਾਹੁੰਦਾ ਕਿ ਜਿਹੜੇ ਭਰਾ ਨੇ ਉਹ ਇੱਕ ਦੂਜੇ ਨੂੰ ਮਿਲਣ ਵਾਹਿਗੁਰੂ ਕਦੀ ਵੀ ਮਾੜਾ ਨਹੀਂ ਚਾਹੁੰਦਾ ਵਾਹਿਗੁਰੂ ਤਾਂ ਹਰ ਇੱਕ ਦਾ ਭਲਾ ਕਰਦਾ ਪਰਮਾਤਮਾ ਚਾਹੁੰਦਾ ਹੈ ਪਰਮਾਤਮਾ ਚਾਹੁੰਦਾ ਕਿ ਪੂਰੀ ਮਨੁੱਖ ਦਾ ਭਲਾ ਮਨੁੱਖਤਾ ਦਾ ਭਲਾ ਹੋਵੇ ਪੂਰੀ ਮਨੁੱਖਤਾ ਮਿਲ ਜੁਲ ਕੇ ਰਹੇ ਪਰਮਾਤਮਾ ਨੇ ਕੋਈ ਜਾਤ ਪਾਤ ਕੁਛ ਵੀ ਨਹੀਂ ਬਣਾਇਆ ਸੀਗਾ ਸਾਡੇ ਗੁਰੂਆਂ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਰਹਿਬਰਾਂ ਨੇ ਉਹਨਾਂ ਨੇ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਖੰਡਨ ਕੀਤਾ ਸੀਗਾ ਜਾਤ ਪਾਤ ਊਚ ਨੀਚ ਭਿੰਨ ਭੇਦ ਰੰਗ ਨਸਲ ਕੋ ਗੋਰਾ ਕਾਲਾ ਇੱਧਰ ਵਾਲੇ ਅਤੇ ਉੱਧਰ ਵਾਲੇ ਇੱਧਰਲੇ ਲੋਕ ਅਤੇ ਉੱਧਰਲੇ ਲੋਕ ਕੁਛ ਵੀ ਨਹੀਂ ਹੈਗਾ ਗੁਰਮਤਿ ਦੇ ਮੁਤਾਬਕ ਕੇਵਲ ਇੱਕ ਅਕਾਲ ਪੁਰਖ ਔਰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਆਪਾਂ ਸਾਰੇ ਸਾਰੇ ਆਪਾਂ ਬੱਚੇ ਹਾਂ ਉਹਦੇ ਸੋ ਜਦੋਂ ਸਾਰੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਬੱਚੇ ਨੇ ਫਿਰ ਹੱਦਾਂ ਅਤੇ ਸਰਹੱਦਾਂ ਕਾਹਦੀਆਂ ਭਲਾ ਇਹ ਨਫ਼ਰਤ ਜਿਹੜੀ ਆ ਲੋਕਾਂ ਦੇ ਜ਼ਿਹਨ ਵਿੱਚ ਬੜੀ ਹੋਈ ਆ ਉਹਨਾਂ ਲੋਕਾਂ ਦੇ ਜਿਹੜੇ ਰਾਜਸੀ ਲੋਕ ਨੇ ਜਿਹੜੇ ਇਸ ਕਿਸਮ ਦੀ ਰਾਜਨੀਤੀ ਕਰਨਾ ਚਾਹੁੰਦੇ ਆ ਵੀ ਕਿੱਦਾਂ ਆਪਾਂ ਲੋਕਾਂ ਨੂੰ ਬੁੱਧੂ ਬਣਾਉਣਾ ਔਰ ਕਿੱਦਾਂ ਲੋਕਾਂ ਨੂੰ ਆਪਾਂ ਇਸ ਕਿਸਮ ਦੇ ਆ ਸਾਰਿਆਂ ਕਾਸਿਆਂ ਦੇ ਵਿੱਚ ਵੰਡ ਕੇ ਅਤੇ ਆਪਾਂ ਉੱਤੇ ਕੁਰਸੀਆਂ ਡਾਹ ਕੇ ਬਹਿਣਾ ਕਿੱਦਾਂ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਕੁਰਸੀਆਂ ਡਾਹ ਕੇ ਬਹਿਣਾ ਸੋ ਉਦੋਂ ਵੀ ਇਹ ਸਾਰਾ ਕੁਛ ਵਾਪਰਿਆ ਆਜ਼ਾਦੀ ਦੇ ਜਸ਼ਨ ਉਹ ਕਿਉਂ ਨਾ ਮਨਾਉਣ ਪਈ ਉਹ ਤਾਂ ਉਦੋਂ ਉਦੋਂ ਵੀ ਆਜ਼ਾਦ ਸੀਗੇ ਉਦੋਂ ਵੀ ਨਜ਼ਾਰੇ ਲੈਂਦੇ ਸੀਗੇ ਉਹ ਤਾਂ ਅੱਜ ਵੀ ਨਜ਼ਾਰੇ ਲੈਂਦੇ ਆ ਉਹ ਲੋਕਾਂ ਨੂੰ ਦੱਸਦੇ ਆ ਕਿ ਭਾਈ ਤੁਸੀਂ ਉਦੋਂ ਗੁਲਾਮ ਸੀਗੇ ਅੱਜ ਤੁਸੀਂ ਆਜ਼ਾਦ ਹੋ ਗਏ ਲੋਕਾਂ ਨੂੰ ਦੱਸਦੇ ਆ ਲੋਕ ਵੀ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਆ ਮੈਂ ਆਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ 74-75 ਵਰੇ ਹੋ ਗਏ ਨੇ ਇਸ ਮੁਲਕ ਨੂੰ ਆਜ਼ਾਦ ਹੋਇਆ ਉਹ ਜਿੱਦਾਂ ਉਹ ਦੱਸਦੇ ਆ ਤੁਹਾਨੂੰ ਲੱਗਦਾ ਕਿ ਆਜ਼ਾਦੀ ਦਾ ਨਿੱਘ ਤੁਸੀਂ ਮਾਣ ਰਹੇ ਹੋ ਜੇ ਸਹੀ ਮਹੀਨਿਆਂ ਵਿੱਚ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ ਤਾਂ ਦੱਸੋ ਜੇ ਆਜ਼ਾਦੀ ਦਾ ਨਿੱਘ ਮਾਣ ਰਹੇ ਹੁੰਦੇ ਨਾ ਤਾਂ ਆਹ ਦੋ ਭਰਾਵਾਂ ਨੂੰ ਮਿਲਣ ਦੇ ਵਿੱਚ 74 ਵਰੇ ਨਾ ਲੱਗਦੇ ਇੱਕ ਦੂਜੇ ਦੇ ਬਾਰੇ ਪਤਾ ਲੱਗ ਚੁੱਕਾ ਹੈਗਾ ਉਹਦੇ ਬਾਵਜੂਦ ਵੀ ਦੋ ਵਰੇ ਹੋਰ ਜ਼ਿਆਦਾ ਨਾ ਲੱਗਦੇ ਨਾ ਲੱਗਦੇ ਜੇ ਆਜ਼ਾਦੀ ਹੁੰਦੀ ਤਾਂ ਆਜ਼ਾਦੀ ਬਰਬਾਦੀ ਉਹਨਾਂ ਲੋਕਾਂ ਨੂੰ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਪਰਿਵਾਰ ਉੱਜੜ ਗਏ ਸੀਗੇ ਜਿਨ੍ਹਾਂ ਦੇ ਘਰ ਘਾਟ ਤਬਾਹ ਹੋ ਗਏ ਮੈਂ ਬਹੁਤ ਸਾਰੇ ਇੱਦਾਂ ਦੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਲੋਕਾਂ ਨੇ ਉਹਨਾਂ ਸਮਿਆਂ ਦੇ ਵਿੱਚ ਆਪਣੀਆਂ ਭੈਣਾਂ ਆਪਣੀਆਂ
ਬੱਚੀਆਂ ਦੇ ਉਹਨਾਂ ਨੇ ਆਪ ਹੀ ਕਤਲ ਕਰ ਦਿੱਤੇ ਕਿ ਕਿਤੇ ਇਹਨਾਂ ਦਾ ਪਤਾ ਨਹੀਂ ਕੀ ਹੋਣਾ ਹੈਗਾ, ਇਹਨਾਂ ਦੇ ਨਾਲ ਪਤਾ ਨਹੀਂ ਕੀ ਕੁਛ ਵਾਪਰ ਜਾਊਗਾ। ਇਹ ਮੈਂ ਗੱਲ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਂ ਇੱਕ ਬਜ਼ੁਰਗ ਦੇ ਨਾਲ ਇੰਟਰਵਿਊ ਕਰਕੇ ਆਇਆ ਸੀਗਾ, ਉਹਨਾਂ ਦੱਸਿਆ, ਉਹਨਾਂ ਦੱਸਿਆ ਕਹਿੰਦੇ ਅਸੀਂ ਆਪਣੀਆਂ ਅੱਖਾਂ ਦੇ ਨਾਲ ਅਸੀਂ ਉੱਧਰੋਂ ਬਰਬਾਦ ਹੋ ਕੇ ਆ ਗਏ, ਕਹਿੰਦੇ ਅਸੀਂ ਇੱਧਰ ਆ ਗਏ, ਸਾਡਾ ਬੜਾ ਚਿੱਤ ਕਰਦਾ, ਕਹਿੰਦੇ ਅਸੀਂ ਉੱਧਰ ਜਾ ਕੇ ਆਪਣੀਆਂ ਹਵੇਲੀਆਂ ਦੇਖੀਏ, ਕਹਿੰਦੇ ਸਾਡਾ ਬੜਾ ਚਿੱਤ ਕਰਦਾ ਅਸੀਂ ਉੱਧਰਲੇ ਬੰਨੇ ਜਾ ਕੇ ਉਹਨਾਂ ਗਲੀਆਂ ਦੇ ਵਿੱਚ ਇੱਕ ਵਾਰ ਜਾ ਕੇ ਫਿਰ ਗੇੜਾ ਮਾਰੀਏ, ਉਹ ਜਿੱਥੇ ਅਸੀਂ ਛੋਟੇ ਛੋਟੇ ਹੁੰਦੇ ਹੁੰਦੇ ਵੱਡੇ ਹੋਏ ਔਰ ਉਸ ਤੋਂ ਬਾਅਦ ਆ ਸਾਰਾ ਕੁਛ ਵਾਪਰ ਗਿਆ। ਬੜਾ ਚਿੱਤ ਕਰਦਾ ਕਹਿੰਦੇ ਸਾਡਾ, ਉੱਧਰਲੇ ਵੀ ਤੜਫਦੇ ਨੇ, ਕਹਿੰਦੇ ਅਸੀਂ ਵੀ ਉੱਧਰ ਜਾ ਕੇ ਵੇਖ ਕੇ ਆਈਏ। ਕਦੀ ਕਦਾਈ ਇੱਦਾਂ ਦੀ ਕੋਈ ਵੀਡੀਓ ਸਾਹਮਣੇ ਆਉਂਦੀ ਵੀ ਹੈਗੀ ਆ, ਇੱਧਰ ਵਾਲਾ ਕੋਈ ਉੱਧਰ ਜਾਂਦਾ, ਉੱਧਰ ਵਾਲਾ ਕੋਈ ਇੱਧਰ ਆਉਂਦਾ, ਜਿੱਥੇ ਉਹ ਰਹਿੰਦੇ ਹੁੰਦੇ ਸੀ ਉੱਥੇ ਅੱਜ ਕੋਈ ਹੋਰ ਰਹਿ ਰਿਹਾ, ਜਿੱਥੇ ਆਹ ਰਹਿੰਦੇ ਸੀਗੇ ਉੱਥੇ ਅੱਜ ਕੋਈ ਇੱਧਰ ਵਾਲੇ ਉੱਧਰ ਵਾਲੇ ਰਹਿ ਰਹੇ ਹੈਗੇ ਆ, ਇੱਕ ਦੂਜੇ ਨੂੰ ਜਾ ਕੇ ਮਿਲਦੇ ਆ ਜਦੋਂ ਉਹ। ਤਾਂ ਇੱਦਾਂ ਦੀਆਂ ਕੋਈ ਕੋਈ ਵੀਡੀਓਜ਼ ਕਈ ਵਾਰੀ ਸਾਹਮਣੇ ਆਉਂਦੀਆਂ ਨੇ ਨਾ, ਉਸ ਵੇਲੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਵਗਦੇ ਹੰਝੂ ਔਰ ਉਸ ਵੇਲੇ ਜਿਸ ਤਰੀਕੇ ਦੇ ਨਾਲ ਇੱਕ ਦੂਜੇ ਦੀ ਆਓ ਭਗਤ ਕਰਦੇ ਆ, ਇੱਕ ਦੂਜੇ ਨੂੰ ਗਲਵੱਕੜੀ ਪਾਉਂਦੇ ਆ, ਉਹਨਾਂ ਦੇ ਚਿਹਰੇ ਮੂਹਰੇ ਉਸ ਵੇਲੇ ਵੇਖਣ ਵਾਲੇ ਹੁੰਦੇ ਆ, ਕਿਸ ਕਿਸਮ ਦਾ ਮਾਹੌਲ ਹੁੰਦਾ ਹੈਗਾ ਉਸ ਵੇਲੇ। ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ ਨੇ ਇੱਦਾਂ ਦੀਆਂ, ਸੋ ਉਸ ਤੋਂ ਪਤਾ ਲੱਗਦਾ ਕਿ ਲੋਕ ਮਿਲਣਾ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਇਹ ਸਰਹੱਦਾਂ ਇਹ ਖਤਮ ਕਰ ਦਿੱਤੀਆਂ ਜਾਣ, ਲੋਕ ਚਾਹੁੰਦੇ ਆ ਕਿ ਇਹ ਨਫ਼ਰਤ ਦੀਆਂ ਦੀਵਾਰਾਂ ਢਾਹ ਦਿੱਤੀਆਂ ਜਾਣ, ਲੋਕ ਚਾਹੁੰਦੇ ਆ ਕਿ ਸਾਡਾ ਜਦੋਂ ਚਿੱਤ ਕਰੇ ਸਾਡਾ ਹੀ ਘਰ ਹੈਗਾ, ਉੱਧਰ ਵੀ ਉੱਧਰਲਿਆਂ ਨੂੰ ਵੀ ਲੱਗਦਾ ਕਿ ਇੱਧਰ ਵੀ ਸਾਡਾ ਹੀ ਘਰ ਹੈਗਾ, ਸਾਡੀਆਂ ਹੀ ਗਲੀਆਂ ਨੇ, ਸਾਡਾ ਹੀ ਪਰਿਵਾਰ ਹੈਗੇ ਨੇ, ਉਹ ਸਾਡਾ ਹੀ ਪਰਿਵਾਰ ਸਾਡੇ ਹੀ ਭਰਾ ਹੈਗੇ ਆ, ਉਹ ਇੱਕ ਦੂਜੇ ਨੂੰ ਖੁੱਲ੍ਹ ਕੇ ਗਲਵੱਕੜੀਆਂ ਪਾ ਕੇ ਮਿਲਣਾ ਚਾਹੁੰਦੇ ਆ। ਸਿੱਖ ਤਾਂ ਰੋਜ਼ ਅਰਦਾਸ ਕਰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਿੱਖ ਆਹ ਵੀ ਅਰਦਾਸ ਕਰਦਾ ਕਿ ਜਿਹਨਾਂ ਤੋਂ ਗੁਰੂ ਪੰਥ ਨੂੰ ਵਿਛੋੜਿਆ ਗਿਆ ਹੈ, ਜਿਹਨਾਂ ਗੁਰਧਾਮਾਂ ਤੋਂ ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੋ ਉਹਦੇ ਵਿੱਚ ਸਾਰਾ ਹੀ ਕੁਛ ਆ ਜਾਂਦਾ ਹੈਗਾ। ਜਦੋਂ ਗੁਰੂਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੋ ਗਏ, ਫਿਰ ਗੁਰੂ ਸਾਹਿਬ ਜੀ ਤਾਂ ਪੂਰੀ ਮਨੁੱਖਤਾ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਕਲਾਵੇ ਦੇ ਵਿੱਚ ਲੈ ਕੇ ਇੱਦਾਂ ਵਿਚਰੋ। ਫਿਰ ਸਿੱਖ ਕੁਛ ਵਰੇ ਪਹਿਲਾਂ, ਕਈ ਵਰੇ ਪਹਿਲਾਂ ਕਹਿ ਲਓ ਜਾਂ ਕੁਛ ਵਰੇ ਕਹਿ ਲਓ, ਉਦੋਂ ਦੇ ਵਿਛੜਿਆ ਹੋਇਆਂ ਨੂੰ ਸਿੱਖ ਭਲਾ ਕਿਉਂ ਨਾ ਉਹਨਾਂ ਦੇ ਵਾਸਤੇ ਸੋਚਦੇ ਹੋਣ ਕਿ ਉਹ ਵੀ ਇਸ ਤਰੀਕੇ ਦੇ ਨਾਲ ਮਿਲਣ। ਆਓ ਆਪਾਂ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੱਦਾਂ ਆਹ ਦੋ ਭਰਾ 74 ਵਰਿਆਂ ਬਾਅਦ ਮਿਲੇ ਨੇ, ਇੱਦਾਂ ਹੀ ਹਜ਼ਾਰਾਂ ਇੱਦਾਂ ਹੀ ਮਾਫ਼ ਕਰਨਾ, ਕਈ ਦਹਾਕੇ ਪਹਿਲਾਂ ਜਿਹੜੇ ਵਿਛੜ ਚੁੱਕੇ ਸੀਗੇ, ਪਰਮਾਤਮਾ ਕਿਰਪਾ ਕਰੇ ਲੋਕ ਫਿਰ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲ ਸਕਣ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ, ਇਹ ਜਿਹੜੀਆਂ ਨਫ਼ਰਤ ਦੀਆਂ ਕੰਧਾਂ ਨੇ ਨਾ, ਕਿਰਪਾ ਕਰੋ ਪਾਤਸ਼ਾਹ ਜੀ, ਇੱਥੋਂ ਦੇ ਲੋਕਾਂ ਦੇ ਜਿਹੜੇ ਸਿਆਸੀ ਲੋਕ ਹੈਗੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਕੁਛ ਇੱਦਾਂ ਦਾ ਮਾਹੌਲ ਸਿਰਜ ਦਿਓ ਪਾਤਸ਼ਾਹ ਜੀ, ਜਾਂ ਫਿਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਤੁਸੀਂ ਇੰਨੇ ਜ਼ਿਆਦਾ ਖਾਸ ਬਣਾ ਦਿਓ ਵਾਹਿਗੁਰੂ ਜੀ, ਆਮ ਲੋਕ ਖਾਸ ਬਣ ਕੇ ਇਹਨਾਂ ਹੱਦਾਂ ਸਰਹੱਦਾਂ ਨੂੰ ਤੋੜ ਦੇਣ ਔਰ ਉਹਨਾਂ ਦੇ ਮੂੰਹ ਦੇ ਉੱਪਰ ਕਰਾਰੀ ਚਪੇੜ ਮਾਰ ਦੇਣ। ਆਮ ਲੋਕਾਂ ਨੂੰ ਤੁਸੀਂ ਇੰਨਾ ਜ਼ਿਆਦਾ ਬਲ ਬਖਸ਼ ਦਿਓ ਜਿਹਨਾਂ ਨੇ ਨਫ਼ਰਤ ਦੀਆਂ ਕੰਧਾਂ ਉਸਾਰ ਕੇ ਅਤੇ ਉੱਪਰ ਸਿਆਸਤ ਦੀਆਂ ਰੋਟੀਆਂ ਬਹਿ ਕੇ ਸੇਕੀਆਂ ਨੇ ਔਰ ਰਾਜ ਭਾਗ ਕੀਤੇ ਨੇ। ਪਾਤਸ਼ਾਹ ਜੀ ਕਿਰਪਾ ਕਰੋ, ਮਿਲਾ ਦਿਓ ਸਾਰਿਆਂ ਨੂੰ ਮਿਲਾ ਦਿਓ ਪਾਤਸ਼ਾਹ ਜੀ, ਕੋਈ ਵੀ ਇੱਕ ਦੂਜੇ ਦੇ ਲਈ ਤਰਸੇ ਨਾ, ਕੋਈ ਵੀ ਇੱਕ ਦੂਜੇ ਨੂੰ ਮਿਲਣ ਦੇ ਲਈ ਤੜਪੇ ਨਾ। ਆ ਮੈਂ ਤੁਹਾਨੂੰ ਵੀਡੀਓ ਲਾਗੇ ਕਰਕੇ ਵਿਖਾ ਦਿੰਦਾ, ਮੇਰੇ ਅੰਦਰ ਬਹੁਤ ਕੁਛ ਚੱਲਦਾ ਪਿਆ, ਬਹੁਤ ਕੁਛ ਚੱਲਦਾ ਪਿਆ, ਬੜਾ ਬੜਾ ਵੈਰਾਗ ਵੀ ਹੈਗਾ, ਇੱਕ ਬੜੀ ਖੁਸ਼ੀ ਵੀ ਹੈਗੀ ਆ, ਸਾਰਾ ਕੁਛ ਰਲਵਾ ਮਿਲਵਾ ਹੈਗਾ। ਮੈਂ ਆਪਣੇ ਭਾਈਚਾਰੇ ਦੇ ਉਸ ਪੱਤਰਕਾਰ ਵੀਰ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਸ ਪੱਤਰਕਾਰ ਨੇ ਇੱਕ ਜ਼ਰੀਆ ਬਣ ਕੇ ਇਹਨਾਂ ਦੋਹਾਂ ਭਰਾਵਾਂ ਨੂੰ ਮਿਲਾਉਣ ਦਾ ਕਾਰਜ ਕੀਤਾ ਹੈਗਾ। ਇਹ ਵੀ ਮੈਨੂੰ ਲੱਗਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਸਦਕਾ ਹੀ ਸੰਭਵ ਹੋ ਪਾਇਆ। ਆ ਮੈਂ ਤੁਹਾਨੂੰ ਵੀਡੀਓ ਲਾਗੇ ਕਰਕੇ ਦਿਖਾ ਦਿੰਦਾ, ਛੋਟੀ ਜਿਹੀ ਵੀਡੀਓ ਆ, ਦੇਖਦੇ ਵੀ ਜ਼ਰੂਰ ਜਾਇਓ ਔਰ ਮਹਿਸੂਸ ਕਰਿਓ ਉਸ ਦਰਦ ਨੂੰ, ਉਸ ਪੀੜਾ ਨੂੰ। ਇਉਂ ਲੱਗਦਾ ਜਿਵੇਂ ਇੱਧਰਲਾ ਪੰਜਾਬ ਅਤੇ ਉੱਧਰਲਾ ਪੰਜਾਬ, ਚੜ੍ਹਦਾ ਅਤੇ ਲਹਿੰਦਾ ਪੰਜਾਬ ਜਿੱਦਾਂ ਇੱਕ ਦੂਜੇ ਨੂੰ ਇੱਦਾਂ ਗਲਵੱਕੜੀ ਪਾ ਕੇ ਮਿਲ ਰਿਹਾ ਹੈ ਔਰ ਚੜ੍ਹਦਾ ਅਤੇ ਲਹਿੰਦਾ ਲਫ਼ਜ਼ ਵੀ ਇਉਂ ਲੱਗਦਾ ਜਿੱਦਾਂ ਖਤਮ ਹੋ ਜਾਊਗਾ, ਜਿੱਦਾਂ ਖਤਮ ਹੋ ਰਿਹਾ, ਜਿੱਦਾਂ ਖਤਮ ਹੋ ਗਿਆ, ਇਉਂ ਲੱਗਦਾ, ਇੱਦਾਂ ਮਹਿਸੂਸ ਹੁੰਦਾ। ਮੈਨੂੰ ਤਾਂ ਇੱਦਾਂ ਮਹਿਸੂਸ ਹੋਇਆ, ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ, ਤੁਹਾਡੇ ਚਿੱਤ ਵਿੱਚ ਕੀ ਚੱਲਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਹਰ ਇੱਕ ਦੇ ਮੋਬਾਈਲ 'ਤੇ ਪਹੁੰਚਣੀ ਚਾਹੀਦੀ ਹੈ। ਆ ਵੀਡੀਓ ਲਾਗੇ ਕਰਕੇ ਦਿਖਾ ਦੇਣਾ, ਦੇਖਦੇ ਜਾਇਓ। ਬਹੁਤ ਬਹੁਤ ਧੰਨਵਾਦ। ਕਿੰਨੇ ਸਾਲ ਲਾ ਕੇ ਇੰਨਾ ਕੁ ਸਫ਼ਰ ਜਿਹੜਾ ਬਾਰਡਰ ਨੇ ਦੋਵਾਂ ਭਰਾਵਾਂ ਨੂੰ ਮਿਲਣ ਚ ਕਿੰਨੇ ਸਾਲ ਲਾ, ਇਹਨਾਂ ਦੀ ਮੁਲਾਕਾਤ ਤੋਂ ਬਾਅਦ ਵੀ 2 ਸਾਲ ਦਾ ਟਾਈਮ ਲੱਗ ਗਿਆ ਇਹਨਾਂ ਭਰਾਵਾਂ ਨੂੰ ਗੱਲ ਵੱਖਰੀ ਪਾਉਣ ਚ, ਜੱਤੀ ਪਾਉਣ ਚ। ਅੱਜ ਸਾਹਮਣੇ ਆਓ, ਵੇਖੋ ਜੀ ਤੁਹਾਡਾ ਭਰਾ ਪਛਾਣ ਲਿਆ ਬਾਬੇ ਨੇ। 76 ਸਾਲਾਂ ਬਾਅਦ ਗੱਲ ਵੱਖਰੀ ਪੈਣ ਲੱਗੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਛੋਟੀ ਭਰਾ ਨਹੀਂ ਯਾਰ, ਕੋਈ ਨੀ, ਹਜੇ ਵੀ ਤੂੰ ਮਾਨਾ ਇਕੱਠੇ ਹੋ ਗਏ।